ਉਪਰੋਂ ਜਾਨਵਰ ਵੀ ਲੰਘ ਜਾਏ ਉਹ ਵੀ ਮੁਕਤ ਹੋ ਜਾਏਗਾ। ਬਚਨ ਕੀਤਾ ਕੋਈ ਮਹਾਪਾਪੀ ਵੀ ਸੰਗਤ ਵਿੱਚ ਆਵੇ, ਕਿਸੇ ਬਹਾਨੇ ਆ ਜਾਏ, ਉਹ ਵੀ ਤਰ ਜਾਏਗਾ। ਅੱਜ ਇੰਨੀ ਗੁਰੂ ਨਾਨਕ ਦੀ ਰਹਿਮਤ ਵਰਸ ਰਹੀ ਹੈ। ਆਖੋ ਸ੍ਰੀ ਬਸ ਇੰਨੀ ਇੰਨਾ ਬਚਨ ਕੀਤਾ। ਇੱਕ ਕਾਤਲ ਜਿਹੜਾ ਵਿੱਚ ਛੁਪਿਆ ਪਿਆ ਸੀ, ਪੁਲਿਸ ਬਾਹਰ ਖੜੀ ਸੀ, ਉਹਨੇ ਛਾਲ ਮਾਰੀ। ਸਾਰੇ ਹੈਰਾਨ ਵੀ ਇਹਨੂੰ ਕੀ ਖੁਸ਼ੀ ਆਈ। ਉਹਨੂੰ ਖੁਸ਼ੀ ਆਈ ਕਿ ਅੱਜ ਬਾਬਾ ਜੀ ਨੇ ਕਿਹਾ ਦੁਨੀਆ ਦਾ ਮਹਾਪਾਪੀ ਵੀ ਬਖਸ਼ਿਆ ਜਾਏਗਾ, ਹੁਣ ਮੈਨੂੰ ਨਹੀਂ ਡਰ। ਮੈਂ ਕਤਲ ਆਇਆ, ਕਤਲ ਕਰਕੇ ਆਇਆ, ਕਾਤਲਾਂ ਪੁਲਿਸ ਫੜਨ ਲਈ ਤਿਆਰ ਹੈ, ਪਰ ਜੇ ਦਰਗਾਹ ਮੇਰਾ ਲੇਖਾ ਪਾੜ ਗਿਆ ਹੈ, ਹੁਣ ਇੱਥੋਂ ਦੀ ਕਚਹਿਰੀ ਅਤੇ ਉੱਥੋਂ ਦੀ ਮੈਨੂੰ ਸਜ਼ਾ ਨਹੀਂ ਲਾ ਸਕਦੀ। ਫਿਰ ਸਾਧ ਸੰਗਤ ਜੀ ਇਹ ਕੁਝ ਹੀ ਹੋਇਆ, ਇਸ ਫੜਿਆ ਗਿਆ, ਪੁਲਿਸ ਲੈ ਗਈ, ਇਸ ਕਚਹਿਰੀ ਚੋਂ ਬਰੀ ਹੋਇਆ, ਧਰਮਰਾਜ ਕੋਲ ਗਿਆ ਅਤੇ ਉੱਥੋਂ ਬਰੀ ਹੋਇਆ। ਉਹ ਪਾਪੀ ਬਾਬਾ ਆਨੰਦ ਸਿੰਘ ਜੀ ਨੇ ਕਿਹਾ ਸੰਗੀਆਂ ਨੂੰ, ਰਤਨ ਸਿੰਘ ਨੂੰ, ਬਈ ਰਤਨ ਸਿਆ, ਉਹ ਜਿੰਨੇ ਸੰਗਤ ਵਿੱਚ ਛਾਲ ਮਾਰੀ ਸੀ ਨਾ ਖੁਸ਼ੀ ਦੇ ਵਿੱਚ, ਉਹ ਅੱਜ ਧਰਮਰਾਜ ਦੀ ਕਚਹਿਰੀ ਚੋਂ ਵੀ ਛੁੱਟ ਗਿਆ, ਦੁਨੀਆ ਦੀ ਕਚਹਿਰੀ ਵੀ ਛੁੱਟ ਗਿਆ, ਇੱਥੋਂ ਵੀ ਛੁੱਟਿਆ ਜਦੋਂ ਲੇਖਾ ਪਾੜ ਹੀ ਦਿੱਤਾ। ਅਤੇ ਫਿਰ ਲੇਖੇ ਕੌਣ ਮੰਗੇਗਾ, ਕੌਣ ਮੰਗੇਗਾ, ਕੌਣ ਹੈ ਧਰਮਰਾਜ ਜਾਂ ਕੌਣ ਹੈ ਦੁਨੀਆ ਦੇ ਵਿੱਚ। ਸੰਤਨ ਮੋਕੋ ਪੂੰਜੀ ਸੌਂਪੀ ਤੋ ਉਤਰਿਆ ਮਨ ਕਾ ਧੋਖਾ, ਧਰਮ ਰਾਏ ਅਬ ਕਹਾਂ ਕਰੇਗੋ ਜੋ ਫਾਟਿਓ ਸਗਲੋ ਲੇਖਾ। ਆਓ ਸਾਰੇ ਪੜ੍ਹੀਏ, ਮਿਲ ਗਏ ਸੰਤ ਪਿਆਰੇ ਲੇਖਾ ਪਾੜ ਗਿਆ, ਮਿਲ ਗਏ ਸੰਤ ਪਿਆਰੇ ਲੇਖਾ ਪਾੜ ਗਿਆ, ਮਿਲ ਗਏ ਸੰਤ ਪਿਆਰੇ ਲੇਖਾ ਪਾੜ ਗਿਆ, ਧਰਮ ਰਾਜ ਦਾ ਲੇਖਾ ਲੇਖਾ ਪਾੜ ਗਿਆ, ਧਰਮ ਰਾਜ ਦਾ ਲੇਖਾ ਲੇਖਾ ਪਾੜ ਗਿਆ, ਸਾਖੀ ਦਾ ਕਥਨ ਨਹੀਂ। ਨਾਰੀ ਤੇ ਜੋ ਪੁਰਖ ਕਰਾਵੇ, ਪੁਰਖਣ ਤੇ ਜੋ ਨਾਰੀ,
इस संगत दी इनी वड्डी वड्याई है कि वह राजकुमारी जिन्हू राजकुमार समझ के पालिया गया सी ना, जदों वो राजकुमार वाले कपड़े है राजकुमारी ब्याह शादी ते जा रहे लेके जा रहे, लोग मजाक उड़ा रहे सी लड़की ना लड़की ब्याही जा रही, वो राजकुमारा वाले कपड़िया वाली राजकुमारी ने जदों ऐसी जुड़ी संगत में चाड़ के शीस नवाया, सारी संगत की दृष्टि पई भी ये राजकुमार कौन है, तो राजकुमारी बन गया आखो सी राजकुमार के एडे बदला आ सकते एक औरत तो नर, नारी तो नर, औरत तो पुरुष, तब्दील होना एक एडी वड्डी वड्याई है सत संगत दी जुड़िया दी बैठिया दी। ऐसी संगत नू हंसा दा दर्जा है, हंसा दा परमहंस ने जेडे रात गुरु नानक साहब दी गोद दा निग माण रहे ने। ए कथा कीर्तन गुरमुखां दी सेवा ते संगत कलयुग दे विच यह तो सानू सोमा अमृत दा, यह तो सानू ठंड, यह तो सानू सुख मिले है, यही मिले है पूरे कोर कलयुग दे विच। भाजी ने किन्ने गुरमुखाणू जेड़े कारोबार करने वाले कारोबारी जिन्ना दुकानदारियां करनिया सी की झूठ सच बोलने सी, किधर किधर उलझना सी, एक किन्ने प्रेमियां नू कीर्तन दे नाल जोड़ के इन्हां दे जीवन सफल कीते आ, जीवन सफल होया संगत दे विच, इन्हां दा भला होया है, परिवारां दा कुलां दा सुधार होया है। ये सत संगत दी वड्याई है, कथा कीर्तन दी वड्याई है, जेड़ा आपां जुड़ जुड़ के लाभ लैंदे आं ये वड्याई है, वड्याई है सत संगत दी। सारी सत संगत गुरु नानक दी वरोसाई हुई, जो चाहे सो कर सकदी, ते इस संगत दे कीते नू गुरु नानक साहब जी मन दे ने प्रवान दे। बाबा जी दे कोल डाक्टर सी चन्नन सिंह, चन्नन सिंह डाक्टर दे कोलों बाबा जी ने दवाई मंगाउणी अपनी जिगराओं दा सी, रतन सिंह नू भेजिया जा भी गोलियां लिया, दूजे दिन फिर भेजिया जा भाई गोलियां लेके आ, तीजे दिन फिर उधरों डाक्टर चन्नन सिंह सैर करन चलिया सी, ते उधरों रतन सिंह मिल गया भी बाबा जी ने गोलियां मंगाई हैं। डाक्टर चन्नन सिंह कहिंदा नाले मैं गोलियां मत्था टेक आवांगा, नाले बाबा जी दे दर्शन कर आवांगा। जदों डाक्टर चन्नन सिंह गोलियां लईयां घोड़ी ते चढ़िया सैर करन जा रहा सी, बाबा जी आले पासे नू चला गया जिथे बाबा जी विराजमान सी, जा गोलियां मत्था टेकियां दर्शन दारे कीते। बाबा जी कहिंदे डाक्टर साहब साडे सेवादारा बिहंगमां दे दुख सुख पुछ लिया करो, इन्हां नू दवाई बूटी दे दिया करो, साडी साडा रागी संता सिंह बीमार होया पिया है ते उहदा इलाज तुसी करना है। ते बाबा जी कहण लगे वी डाक्टर साहब नू माया दिओ, जिहड़ियां गोलियां दे के चले ने उहदी कीमत दिओ। जो देन लगे डाक्टर साहब लेना, बाबा जी दे कोल बैठे कहन लगे बाबा जी
ਤੁਸੀਂ ਗੋਲੀਆਂ ਇੰਨੀਆਂ ਕਾਹਦੇ ਵਾਸਤੇ ਮੰਗਾਉਂਦੇ ਜੀ? ਕਹਿੰਦੇ ਬਾਬਾ ਜੀ ਕਹਿੰਦੇ ਬਈ ਸਾ ਡਾਕਟਰ ਸਾਹਿਬ ਸਾਡਾ ਸਰੀਰ ਢਿੱਲਾ ਹੈ, ਸਾਨੂੰ ਰੋਗ ਦੇਖੋ। ਨਬਜ ਵੇਖ ਕੇ ਡਾਕਟਰ ਸਾਹਿਬ ਕਹਿੰਦੇ ਬਾਬਾ ਜੀ ਰੋਗ ਤਾਂ ਤੁਹਾਨੂੰ ਕੋਈ ਵੀ ਨਹੀਂ। ਕਹਿਣ ਲੱਗੇ ਨਹੀਂ ਸਾਨੂੰ ਹੈਗਾ ਰੋਗ, ਰੋਗ ਹਉਮੇ ਦਾ ਰੋਗ ਹੈਗਾ ਹੈ। ਕਹਿੰਦਾ ਜੀ ਉਹਦੀਆਂ ਗੋਲੀਆਂ ਤਾਂ ਮੇਰੇ ਕੋਲ ਹੈ ਨਹੀਂ ਹਉਮੇ ਵਾਲੀਆਂ। ਬਾਬਾ ਜੀ ਕਹਿੰਦੇ ਨਹੀਂ ਚੰਗੀ ਤਰ੍ਹਾਂ ਨਬਜ ਦੇਖੋ। ਕਹਿਣ ਲੱਗੇ ਜੀ ਗਰਮੀ ਖੁਸ਼ਕੀ ਵੇਖ ਕੇ ਕਹਿਣ ਲੱਗਾ ਜੀ ਥੋੜ੍ਹੀ ਜਿਹੀ ਨਬਜ ਵਿੱਚ ਗਰਮੀ ਖੁਸ਼ਕੀ ਆ ਰਹੀ। ਬਾਬਾ ਜੀ ਕਹਿੰਦੇ ਫਿਰ ਇਹਦੀ ਦਵਾਈ ਦਿਓ ਇਸ ਗਰਮੀ ਖੁਸ਼ ਇਸ ਤਰ੍ਹਾਂ ਬਾਬਾ ਜੀ ਬਚਨ ਕਰਦੇ, ਡਾਕਟਰ ਸਾਹਿਬ ਦਰਸ਼ਨ ਦਦਾਰੇ ਕਰਦੇ ਹੋਏ ਬਾਬਾ ਜੀ ਤੋਂ ਵਾਪਸ ਚਲੇ ਗਏ। ਪਰ ਸੰਤਾ ਸਿੰਘ ਰਾਗੀ ਦਾ ਪੂਰਾ ਇਲਾਜ ਨਾ ਹੋ ਸਕਿਆ, ਸਿਹਤ ਵਿਗੜਦੀ ਗਈ, ਸਿਹਤ ਵਿਗੜਦੀ ਗਈ। ਇੱਕ ਦਿਨ ਆਣ ਕੇ ਸੇਵਕਾਂ ਨੇ ਬਾਬਾ ਜੀ ਨੂੰ ਕਿਹਾ ਜੀ ਭਾਈ ਕੇਹਰ ਸਿੰਘ ਸੀ ਔਲਖ, ਉਹਨੇ ਆਣ ਪਹਿਰੇਦਾਰ ਬੇਨਤੀ ਕੀਤੀ ਬਾਬਾ ਜੀ ਸੰਤਾ ਸਿੰਘ ਤਾਂ ਮਰ ਗਿਆ, ਸਰੀਰ ਛੱਡ ਗਿਆ, ਬਿਮਾਰੀ ਵੱਧ ਗਈ ਹੈ ਤੇ ਹੁਣ ਸਰੀਰ ਛੱਡ ਗਿਆ, ਮੈਂ ਉਹਦਾ ਸਰੀਰ ਬਾਹਰ ਕੱਢ ਕੇ ਰੱਖ ਗਿਆ। ਬਾਬਾ ਜੀ ਕਹਿੰਦੇ ਬੁੱਧੂ ਨਾ ਹੋਵੇ ਮੂਰਖ, ਇੱਥੇ ਮੌਤ ਦਾ ਕੀ ਕੰਮ ਹੈ ਸਾਡੇ ਕੋਲ ਆਣ ਕੇ ਵੜ ਜਾਵੇ, ਸਾਡੇ ਕੋਲ ਮੌਤ ਦਾ ਕੀ ਕੰਮ, ਐਵੇਂ ਢਿੱਲਾ ਮੱਠਾ ਹੋਣਾ ਆਣ ਕੇ ਮੂੰਹ ਚੱਕ ਕੇ ਭੱਜ ਆਉਂਦੇ ਆ ਕਿ ਆਹ ਹੋ ਗਿਆ, ਦੇਖਦੇ ਵੀ ਨਹੀਂ ਸਮਾਂ ਕਿਹੋ ਜਿਹਾ ਸਮਾਂ। ਕੇਹਰ ਸਿੰਘ ਵਿਚਾਰਾ ਢਿੱਲਾ ਜਿਹਾ ਹੋ ਕੇ ਤੁਰ ਪਿਆ, ਬਾਬਾ ਜੀ ਨੇ ਮੈਨੂੰ ਤਾਂ ਝਾੜਤਾ, ਬੜੀ ਨਾਰਾਜ਼ਗੀ ਦਿੱਤੀ, ਸੰਤਾ ਸਿੰਘ ਸਰੀਰ ਛੱਡ ਗਿਆ, ਮੈਂ ਵੇਖ ਕੇ ਆਇਆ ਸਰੀਰ ਬਾਹਰ ਕੱਢ ਕੇ ਲੰਮਾ ਪਾ ਕੇ ਆਇਆ, ਉੱਥੇ ਖਿਲਾਰ ਕੇ ਆਇਆ ਵੀ ਇਹਦੇ ਪ੍ਰਾਣ ਪੂਰੇ ਹੋ ਗਏ ਨੇ। ਬਾਬਾ ਜੀ ਮੰਨ ਨਹੀਂ ਰਹੇ, ਆਣ ਕੇ ਨਾਲ ਹੋਰ ਗੁਰਮੁਖ ਤੇ ਖੜਾ ਵਾਹਿਗੁਰੂ ਵਾਹਿਗੁਰੂ ਜਪੀ ਜਾਏ, ਕੀ ਵੇਖਿਆ ਸੰਤਾ ਸਿੰਘ ਦਾ ਪੈਰ ਹਿੱਲਿਆ, ਪੈਰ ਹਿੱਲਿਆ, ਬਾਂਹ ਹਿੱਲੀ, ਸੰਤਾ ਸਿੰਘ ਉੱਠ ਕੇ ਵਾਹਿਗੁਰੂ ਵਾਹਿਗੁਰੂ ਜਪਦਾ ਬੈਠ ਗਿਆ। ਪਹਿਰੇਦਾਰ ਨੇ ਕਿਹਾ ਵੀ ਬਾਬਾ ਜੀ ਕਹਿੰਦੇ ਵੀ ਕੀਰਤਨ ਕਿੰਨੇ ਕਰਨਾ ਹੈ, ਸੰਤਾ ਸਿੰਘ ਹੀ ਕਰਨਾ ਹੈ, ਐਵੇਂ ਕਹਿੰਦੇ ਮਰ ਗਿਆ ਮਰ ਗਿਆ, ਲੈ ਕੇ ਆਓ ਉਹਨੂੰ ਕੀਰਤਨ ਕਰਨ ਵਾਸਤੇ। ਸੰਤਾ ਸਿੰਘ ਉੱਠ ਕੇ ਤੁਰ ਪਿਆ ਕੀਰਤਨ ਕਰਨ। ਬਾਬਾ ਜੀ ਕਹਿਣ ਲੱਗੇ ਬਈ ਸੰਤਾ ਸਿਆ ਨਾ ਤੂੰ ਸਾਨੂੰ ਪੁੱਛਿਆ ਨਾ ਦੱਸਿਆ, ਅਸੀਂ ਕੀਰਤਨ ਸੁਣਨ ਵਾਲੇ ਬੈਠੇ ਹਾਂ, ਤੂੰ ਕੀ ਕੀਤਾ? ਕਹਿਣ ਲੱਗਾ ਬਾਬਾ ਜੀ ਮੇਰੇ ਵੱਸ ਕੀ ਤੁਹਾਡੇ ਵਾਸਤੇ, ਤੁਸੀਂ ਮੋੜਿਆ, ਤੁਸੀਂ ਮੋੜਿਆ। ਕਹਿੰਦੇ ਪਹਿਲੋਂ ਅਸੀਂ ਜਾਵਾਂਗੇ ਸੰਤਾ ਸਿਆ, ਮਗਰੋਂ ਤੂੰ ਜਾਣਾ, ਜਦ ਤੱਕ ਅਸੀਂ ਆ ਕੀਰਤਨ ਸੁਣਨ ਵਾਲੇ ਤੂੰ ਕਿਵੇਂ ਜਾ ਸਕਦਾ? ਬਾਅਦ ਵਿੱਚ ਕੇਹਰ ਸਿੰਘ ਨੇ ਕਿਹਾ ਵੀ ਸੰਤਾ ਸਿਆ ਮੈਨੂੰ ਗੱਲ ਤਾਂ ਦੱਸ, ਗੱਲ ਤਾਂ ਸਹੀ ਦੱਸ ਵੀ ਕੀ ਹੋਇਆ ਸੀ, ਬੇਹੋਸ਼ ਹੋ ਗਿਆ ਸੀ ਜਾਂ ਕੀ ਗੱਲ ਹੋਈ? ਨਬਜ ਤਾਂ ਤੇਰੀ ਚੱਲਦੀ ਨਹੀਂ ਸੀ। ਕਹਿਣ ਲੱਗਾ ਮੈਨੂੰ ਦੇਵਤੇ ਵਿਵਾਨ ਚ ਪਾ ਕੇ ਨਾ ਸੱਚਖੰਡ ਚ ਲੈ ਗਏ, ਇਹ ਸੰਤਾ ਸਿੰਘ ਨੇ ਸੁਣਾਇਆ। ਜਦੋਂ ਲੈ ਕੇ ਗਏ ਸੱਚਖੰਡ ਵਿੱਚ ਤੇ ਨਕਸ਼ਾ ਆਈ ਸੀ, ਇੱਥੇ ਫੋਟੋ ਲੱਗੀ ਏ, ਉੱਥੇ ਗੁਰੂ ਨਾਨਕ ਸਾਹਿਬ ਆਪ ਬੈਠੇ ਸੀ, ਆਖੋ ਸੀ ਜਿਵੇਂ ਇੱਥੇ ਫੋਟੋ ਲੱਗੀ ਏ ਇਵੇਂ ਹੀ ਗੁਰੂ ਨਾਨਕ ਸਾਹਿਬ ਇਹੀ ਸਰੂਪ ਬੈਠਾ ਸੀ, ਸਰਗੁਣ ਸਰੂਪ। ਤੇ ਗੁਰੂ ਨਾਨਕ ਸਾਹਿਬ ਬੈਠੇ ਸਨ, ਸੰਗਤ ਸੰਤ ਭਗਤ ਮਹਾਂਪੁਰਸ਼ ਗੁਣ ਗਾ ਰਹੇ ਸੀ, ਤੇ ਜਦ ਮੈਨੂੰ ਲੈ ਕੇ ਹਾਜ਼ਰ ਕੀਤਾ ਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਇਹ ਬਾਬੇ ਨੰਦ ਸਿੰਘ ਦਾ ਕੀਰਤਨੀਆ ਹੈ, ਇਹਨੂੰ ਆਪਾਂ ਨਹੀਂ ਰੱਖਣਾ, ਇਹਨੂੰ ਤਾਂ ਮਹਾਂਪੁਰਖ ਬੁਲਾ ਰਹੇ ਨੇ ਕੀਰਤਨ ਵਾਸਤੇ,
इनू एवे ही पालकी च बिठाओ ते वापस उसे शरीर च छड्डो। आखो सी मैं